हाँ जी भी जी, सारे सत श्रीकाल जी। संदीप डेयरी फार्म में थोड़ा बहुत बहुत वेलकम है जी। आदि अपनी विजिट हैगी है जी, पिंड दुगलाला जी, जिला तरन तारण पैंदा जी। तेने वीर होने जाके वीडियो बनाई है जी। अपना डेयरी के काम है, दुध का काम है जी। जे कोई पशु सेल करने ही वाजे फिर वो सेल करना पैंदा वीर होना नू। ठीक है जी, अज फिर इन्होंने कुछ पशु सेल है जी। तो आओ हूँ वीर होने गलबात करिए, इन्हें की प्राइज है तो की मिलकर रिकॉर्ड है जी। उस तो पहले भी जी रिक्वेस्ट करें थोनों कि जोड़े वीर पहले वीडियो वेख रहे हैं उन्होंने वीरों रिक्वेस्ट है कि अपने चैनल में सबसक्राइब कर जी, तो घंटे बने जो दबान ता कि नहीं भी जी। एक होर रिक्वेस्ट आ, इतने आओ एक टाइम दो टाइम चवाई करो तो पास करके लैके जाओ। मेरा भी जी हर बार तुम एक सवाल हों कि इतने दो टाइम की आके चवाई जरूर करो। ठीक है ना जी, हूँ वीरों ने गलबात करते हैं तो वीडियो शुरू कर दे जी आप। हाँ जी भाई, सत श्रीकाल जी। ਸਤਿ ਸ਼੍ਰੀ ਅਕਾਲ ਵੀਰ ਜੀ, ਸੰਦੀਪ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਬੜਾ ਹੈ? ਜੀ ਤੁਸੀਂ ਸੁਣਾਓ ਭਾਜੀ? ਬਸ ਵਧੀਆ, ਕਿਰਪਾ ਤਾਂ ਬੜੀ ਜਲਦੀ ਦੁੱਧ ਕੰਮ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਕਿਰਪਾ ਮਾਲਕ ਦੀ ਬਾਬੇ ਬੜੇ ਸਾਹਿਬ ਦੀ। ਚਲੋ ਫਿਰ ਪੈ ਰੱਖੇ ਜੀ। ਹੋਰ ਤੁਸੀਂ ਸੁਣਾਓ ਪਰਿਵਾਰ? ਬਸ ਸਭ ਵਧੀਆ ਸਭ ਵਧੀਆ। ਜਿੰਨੇ ਵੀਰ ਆਪਣੇ ਵੀਰ ਭੈਣ ਭਰਾ ਸਾਰੇ ਵੇਖਣ ਦੇ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਕੋਈ ਕੋਈ ਪਸ਼ੂ ਕੱਢਦੇ ਫਿਰ ਹੈ ਜੀ? ਹਾਂ, ਤੁਹਾਨੂੰ ਪਤਾ ਜਦੋਂ ਹੁਣ ਆਪਣੇ ਮਗਰ ਤਿਆਰ ਹੋ ਜਾਂਦੇ ਫਿਰ ਇੱਕ ਤਾਂ ਵੇਚ ਦੀਦਾ। ਹਾਂਜੀ ਹਾਂ ਬਿਲਕੁਲ ਜੀ। ਉਹਨੇ ਹੁਣ ਦੋ ਢਾਈ ਮਹੀਨੇ ਰਹਿ ਗਏ, ਇੱਕ ਮੱਝ ਵੇਚਾਂਗੇ ਫਿਰ। ਠੀਕ ਹੈ ਜੀ, ਠੀਕ ਹੈ, ਕਿਉਂਕਿ ਜਿੱਦਾਂ ਜਿੱਦਾਂ ਮਗਰ ਤਿਆਰ ਹੋ ਜਾਂਦੇ ਫਿਰ ਬੱਚੀਆਂ ਰੱਖ ਲੈਣੇ ਨੀ ਫਿਰ? ਹਾਂ ਹਾਂ, ਬੱਚੀਆਂ ਵੀ ਜੀ, ਆਪਾਂ ਆਪਣਾ ਘਰ ਦਾ ਮਾਲ ਤਿਆਰ ਕਰਦੇ ਹਾਂ। ਬੱਚੀਆਂ ਨਹੀਂ ਦਿੰਦੇ ਹੈ ਨਾ ਜੀ? ਨਹੀਂ ਨਹੀਂ ਬੱਚੀਆਂ ਨਹੀਂ ਕੋਈ। ਠੀਕ ਹੈ, ਗਾਂ ਫਿਰ ਗਾਈਆਂ ਵੱਡੀਆਂ ਕੱਢੀਆਂ ਨੇ। ਅੱਗੇ ਜੋ ਪਤਾ 4-5 ਪਸ਼ੂ ਸੇਲ ਕੀਤੇ, ਹਾਂਜੀ ਹਾਂ, ਸਾਰੀਆਂ ਵੀਡੀਓ ਬਣੀਆਂ ਵੇਚੀਆਂ ਨੇ ਵੇਚੀਆਂ। ਤੁਹਾਨੂੰ ਵੇਖ ਲਓ, ਕੋਈ ਫੋਨ ਨਹੀਂ ਹਜਾਇਆ ਹੋਊਗਾ। ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਬਿਲਕੁਲ ਨਾਲੇ ਘਰ ਦੇ ਪਸ਼ੂ ਹੀ ਘਰ ਦੇ ਬ੍ਰੀਡ ਦੇ। ਕੋਈ ਜਗ੍ਹਾ ਦੀ ਥੋੜੀ ਪ੍ਰੋਬਲਮ ਹੈ ਇੱਥੇ। ਹਾਂਜੀ ਹਾਂਜੀ, ਤਾਂ ਕਰਕੇ ਹੁਣ ਬੱਚੇ ਤੁਹਾਨੂੰ ਪਤਾ ਮਗਰ ਤਿਆਰ ਹੋਣ ਡਏ ਆ, ਤਾਂ ਤਿਆਰ ਮੁਸ਼ਕਲ ਹੋ ਜਾਂਦੀ ਆ। ਸਹੀ ਗੱਲ ਭਾਜੀ, ਸਹੀ ਗੱਲ। ਤੇ ਇੱਕੋ ਗਾਂ ਜੀ ਬਸ? ਹਾਂਜੀ, ਇੱਕੋ ਗਾਂ ਮੇਰੀ ਆ। ਤੇ ਭਾਜੀ ਕਿੰਨਾ ਸੂਆ ਜੀ ਇਹ? ਇਹ ਚੌਥਾ ਸੂਆ ਵਾ। ਚੌਥਾ ਸੁਣੀ ਆ? ਹਾਂਜੀ ਹਾਂਜੀ। ਤੇ ਕਿੰਨਾ ਦੁੱਧ ਕੀਤਾ ਪਿਛਲੇ ਸੂਏ ਜੀ? ਨਹੀਂ ਜੀ, ਆਪਾਂ ਉਤਨਾ ਤੇ 27-28 ਲੀਟਰ ਚੋਇਆ ਦੇ ਥਲਿਓ ਤੀਜੇ ਸੂਏ। ਹਾਂਜੀ ਠੀਕ ਹੈ ਜੀ, ਪਰ 25 ਕਿਲੋ ਦੀ ਜਿਹੜੀ ਗਾਰੰਟੀ ਵਾਲਾ ਹਿਸਾਬ ਹੈ ਤਾਂ 25 ਕਿਲੋ ਗਾਰੰਟੀ ਦਾ ਹਿਸਾਬ ਆ। ਤੇ ਫਿਰ ਸਿਮਨ ਕਿਹੜਾ ਲੱਗਿਆ ਜੀ ਨੂੰ? ਸਿਮਨ ਵੀ ਜੀ ਭਰਾਈ ਦੇ ਰੈਂਟਰ ਆਪਣੇ ਇੱਥੇ ਆਉਂਦੇ ਆ, ਵਧੀਆ ਕਰਕੇ ਭਰਾਈ ਦਾ ਉਧਰ। ਚੰਗਾ ਸਿਮਨ ਭਰਾਈ। ਹਾਂਜੀ ਹਾਂਜੀ, ਇਹਨਾਂ ਹੁਣ ਬਹੁਤਾ ਚੱਲ ਨਹੀਂ ਹੈਗਾ। ਠੀਕ, ਤੇ ਕਿੰਨਾ ਟਾਈਮ ਲੱਗ ਜੂ ਸਹੀ ਜੀ? ਸਹੀ ਵੀਰ ਜੀ, 8 ਤੋਂ 10 ਦਿਨ ਲੱਗ ਜੂ। 8 ਤੋਂ 10 ਦਿਨ ਤੇ ਖੋਲੋ ਜੀ। ਤੇ ਵੀ ਜੀ ਆ ਦੇਖੋ, ਥਾਂ ਦੀ ਕੁਆਲਿਟੀ ਦੇਖੋ, ਬਹੁਤ ਸੋਹਣਾ, ਹਜੇ ਪੂਰਾ ਲੇਵਾ ਤਿਆਰ ਹੈ, ਕਰਨਾ ਹੀ ਪੂਰਾ ਜੀ। ਬਹੁਤ ਵੀਰ ਜੀ ਠੰਡੀ ਤੇਰੀ ਆ, ਇਹ ਨਹੀਂ ਕੋਈ। ਹਾਂ ਆ ਦੇਖੋ ਜੀ, ਭਾਵੇਂ ਜਿੱਦਾਂ ਮਰਜ਼ੀ ਇਹ ਨਹੀਂ ਕੋਈ ਵੰਗਾ, ਨਹੀਂ ਕੋਈ ਕੁਝ ਨਹੀਂ। ਹਾਂਜੀ ਹਾਂਜੀ ਬਿਲਕੁਲ, ਇਹ ਨਹੀਂ ਕੋਈ ਆਖੂਗਾ ਵੀ ਕੋਈ ਵੀ ਭਾਵੇਂ ਨਿਆਣਾ ਥੱਲਿਆਂ ਦੀ ਲੰਘ ਜਾਵੇ। ਹਾਂਜੀ ਬਿਲਕੁਲ ਜੀ, ਆ ਦੇਖੋ ਜੀ, ਆ ਦੇਖੋ। ਬਾਕੀ ਥੋੜਾ ਥੋੜਾ ਹਨੇਰਾ ਹੋ ਗਿਆ ਜੀ, ਚਲੋ ਤੋਰੋ ਭਾਜੀ, ਤੋਰੋ, ਆ ਦੇਖੋ ਜੀ। ਉਹਨੇ ਭਾਵੇਂ ਨਿਆਣਾ ਥੱਲੇ ਬਹਿ ਜਾ, ਅਸੀਂ ਦੋ ਬੰਦੇ ਬਹਿ ਗਏ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਐਂ ਨੇ ਤੁਸੀਂ ਆਪ ਖੁਦ ਕੰਮ ਕਰਦੇ ਨਾਲ ਜੀ? ਹਾਂਜੀ ਹਾਂ ਬਿਲਕੁਲ ਜੀ, ਦੋ ਬੰਦੇ ਵੀ ਜੀ ਬਹਿ ਕੇ ਚੋ ਲਈਦੀ ਆ। ਠੀਕ ਹੈ ਜੀ, ਠੀਕ ਹੈ, ਆ ਦੇਖੋ ਜੀ, ਆ ਦੇਖੋ, ਠੀਕ। ਤੇ ਬਾਕੀ ਥਾਂ ਤੋਂ ਸਹੀ ਹੈ ਭਾਜੀ? ਬਿਲਕੁਲ ਜੀ, ਬਿਲਕੁਲ ਓਕੇ ਜੀ, ਥਣਾ ਦੀ ਗਾਰੰਟੀ ਫੁੱਲ ਫੁੱਲ ਗਾਰੰਟੀ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਆ ਦੇਖੋ, ਬਸ ਲੈ ਚਲੋ, ਲੈ ਚਲੋ ਜੀ, ਉੱਥੇ ਲੈ ਚਲੋ, ਆ ਦੇਖੋ। ਆ ਦੇਖੋ ਜੀ, ਆ ਦੇਖੋ ਜੀ, ਬੰਦ ਜੀ ਬੰਦ, ਉੱਥੇ ਬੰਦ। ਬੰਦ ਹੋ ਜੀ, ਆ ਦੇਖੋ ਜੀ, ਇੱਕ ਵਾਰੀ ਥਾਂ ਲਿਆ ਫਿਰ ਚੈੱਕ ਕਰ ਲਓ, ਆ ਦੇਖੋ। ਠੀਕ ਹੈ ਭਾਜੀ, ਠੀਕ ਹੈ। ਤੇ ਭਾਜੀ ਫਿਰ ਇਹਦੀ ਕੀਮਤ ਜੀ? ਇਹਦੀ ਕਾਰਗਲ ਦੀ ਪਾਈ ਜਾਂਦੇ ਆਪਦੇ ਤਿਆਰ ਕਰਦੇ? ਠੀਕ ਹੈ ਜੀ, ਚਲੋ ਵੀਰ ਜੀ, ਫਿਰ ਨੰਬਰ ਤੇ ਐਡਰੈਸ ਬੋਲ ਦਿਓ ਆਪਣਾ। ਨੰਬਰ ਵੀਰ ਜੀ ਹੈਗਾ 1-99-155, ਹਾਂਜੀ, 90-660, ਠੀਕ ਹੈ ਜੀ, 1-81-460, ਹਾਂਜੀ, 2-99, ਠੀਕ ਹੈ ਜੀ। ਹਾਂਜੀ, ਪਹਿਲੇ ਨੰਬਰ ਤੇ ਵਟਸਐਪ ਚੱਲਦਾ ਆਪਣਾ। ਠੀਕ ਹੈ ਜੀ, ਨਾਮ ਬੋਲ ਦਿਓ ਜੀ ਆਪਣਾ। ਨਾਮ ਵੀਰ ਜੀ ਪਰਮਜੀਤ ਸਿੰਘ, ਹਾਂਜੀ, ਪਿੰਡ ਦੁਗਲਾਲਾ ਆਪਣਾ, ਠੀਕ ਹੈ ਜੀ, ਤੇ ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਹੀ ਹੈ, ਤੇ ਰਸੂਲਪੁਰ ਨਹਿਰਾਂ ਤੋਂ ਇੱਥੇ 4 ਕਿਲੋਮੀਟਰ ਪੈਂਦਾ ਜੀ। 4 ਕਿਲੋਮੀਟਰ, ਹਾਂਜੀ, ਚਲੋ ਠੀਕ ਹੈ ਵੀਰ ਜੀ, ਜਿਸ ਤਰ੍ਹਾਂ ਫਿਰ ਗੱਲਬਾਤ ਤੁਸੀਂ ਕਰ ਲਿਆ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।